तेरा किता जतो नाही मैनो योग की तोई मैं निर्गुण यारे को गुण नाही आपे तरस पयोई तरस पया मेरा मत होई सतगुर सजन मिलया नानक नाम मिले ता जीवा तन मन जीवै हरिया सुखा होटल गुर सेविया अहनस सहज सुभाए दर्शन परसै गुरु का जन्म मरण दुख जा सिफत संबंधि नूरे अरसों कुरसों चटी है तुद डिठे सचे पातशाह मल जन्म जन्म दे कटी है तुद डिठे सचे पातशाह मल जन्म जन्म दी कटी है सतनाम श्री वाहिगुरु साहिब जीओ राम कली महला पंजवा संत एक ओंकार सतगुर प्रसाद साजरना मेरा साजरना निकट खिलोएड़ा मेरा साजरना जानियड़ा हर जानियड़ा नैन लोएड़ा हर जानियड़ा साजरना मेरा साजरना निकट खिलोएड़ा मेरा साजनरा वाहिगुरु जी का खालसा वाहिगुरु जी की फतेह फतत पावन कृपा निधान सतगुरु गरीब नवाज गुरु ग्रंथ साहिब जिया दी पवित्र पावन हजूरी का आनंद माण रही गुरु की संगत सतगुरां दी पवित्र गुरबाणी कीर्तन दे रूप दे अंदर आप संगतां ने सरवण करके लाहा प्राप्त कीता है। इस वेले आपां गुरबाणी दी विचार सरवण करन वास्ते गुरु दरबार विच प्राप्त होए हां। मन दे ध्यान नूं टकाईए भावना दे नाल अमृत बचन उपदेश सरवण करिए मिलके आखिए सतनाम श्री वाहिगुरु साहिब जी सतनाम श्री वाहिगुरु साहिब जीओ राम कली महला पंजवा चंत राम कली राग दे अंदर पंचम पातशाह साहिब गुरु अर्जन देव महाराज साहिब जी ये संत नाम दी जो बाणी है बख्शिश कर दे। गुरमुखो संत नाम जस दा भी है जो जस रूप बाणी है संत इस दी चाल दा नाम है ऐसी बाणी महाराज बख्शदे हन। एक ओंकार सतगुर प्रसाद एक परमात्मा है जो सारयां दी रखिया करन वाला है। एक ओंकार ओंकार जो परमात्मा वो एक है सतगुर प्रसाद गुरु कृपा नाल गुरु दी प्रसन्नता लैके गुरु दी खुशी लैके उस परमात्मा दी प्राप्ति हुंदी है। साजनरा मेरा साजनरा निकट खलोएड़ा मेरा साजनरा सतगुरु बचन बख्शिश कर दे कहन लगे मेरा साजनरा जो परमात्मा है वो पिछे सारयां दा मित्र सी इसे तरह वो परमात्मा निकट खड़ा जो परमात्मा है साजनड़ा मेरा साजनड़ा सो इसे तरह निकट खलोयड़ा मेरा साजनड़ा
वो जो साजन जिहड़ा मित्र है ना परमात्मा अकाल पुरख सतगुरु कहन लगे वो पिछले समय दे विच भी पास खड़ा सारियां दे कोल खलोता है सारियां दे नेड़े खलोता होया है। इसे तरह हुण वी वह परमात्मा सारियां दे पास खलोता होया है। इस वेले जिहड़ा समा चलदा पिया जिहड़ा आउण वाला समा अगे आवेगा उस वेले भी वह परमात्मा सारियां दे नेड़े खड़ा होवेगा। ऐसा वह समर्थ है फिर बख्शिश करदे हन। साजनड़ा मेरा साजनड़ा निकट खलोएड़ा मेरा साजनड़ा। जो वर्तमान समा है समा चलदा पिया इस समय दे विच भी वह परमात्मा सारियां दे कोल खलोता होया है। जिहड़ा भूतकाल समा पिछे बतीत हो गया है इस समय दे अंदर भी वह परमात्मा जो अकाल पुरख है सारियां दे कोल खड़ा होया सी। वर्तमान समा जिहड़ा अगे आउण वाला है उस वेले भी वह परमात्मा सारियां दे कोल खड़ा होवेगा। ऐसा वह समर्थ है फिर बख्शिश करदे हन। साजनड़ा मेरा साजनड़ा निकट खलोएड़ा मेरा साजनड़ा। कहन लगे मेरा सज्जन परमात्मा मन दे निकट खड़ा जो साडा मन है ना मन दे बिल्कुल कोल ही खड़ा होया मन दे विच ही वसिया होया है। जो सज्जन परमात्मा है दूजा साजन का अर्थ है वह बाणी दे कोल खड़ा होया जिहड़े बचन साडे मूँह निकलदे पै इन्हां बचना विच भी वह आप वसिया होया है। जो सज्जन परमात्मा है ये जो साडा शरीर है इहदे विच इहदे नाल खलोता होया मन करके भी वह साडे नाल है तन करके साडे शरीर दे वह नाल है। इस तरह बाणी जो साडी है इहदे विच भी वह परमात्मा है मन विच बाणी विच सारयां दे विच वह परमात्मा व्यापक हो रहा है शरीर दे विच भी वह बैठा होया। ऐसा समर्थ है फिर फरमाउंदे हन साजनड़ा मेरा साजनड़ा निकट खलोएड़ा मेरा साजनड़ा। महाराज बख्शिश कर दे तमाम सज्जना दे विचों सज्जन ते बड़े होंदे साडे जिंदगी दे विच बड़े मित्र दोस्त होणगे बड़े जिगरी यार भी होणगे पर उन्हां सारे सज्जना दे विचों परमात्मा ऐसा सज्जन है जिहड़ा लोक परलोक दे विच नाल खड़ा है। दुनिया दे सज्जन हो सकदा ऐस दुनिया विच मुसीबत दे नाल खड़ जान जां मुसीबत आवे हो सकदा भज भी सकदे पर परमात्मा एक ऐसा सज्जन है जिहड़ा ऐस लोक दे दुखां दे विच भी नाल खलोता है। जदों परलोक दे विच जावांगे उदों भी वह सज्जन नाल ही खलोता होवेगा। सज्जन सच्चा पातशाह हो सिर साहांदा साहो जिस पास बैठिया सोही है सबना दा विसाहो बचन बाणी दा कि वह परमात्मा लोक दा सज्जन परलोक दा सज्जन है। पातशाह कहन लगे भाई बचन ये है सज्जन ते बड़े हुंदे दुनिया विच पर उन्हां सारिया सज्जना विचों परमात्मा असली सज्जन है जो सारिया दे निकट खलोता होया सारिया दे कोल खड़ा होया है। जानियड़ा हर जानियड़ा नैने लोएड़ा हर जानियड़ा। ओ जानियड़ा कहिंदे प्यारे नूं ओ जो प्यारा परमात्मा हरी है नैन कहीए अखां दे नाल अलोयड़ा असीं उसनूं वेखदे हाँ सो नैन अलोयड़ा हर जानियड़ा। जिहड़ा परमात्मा जानियड़ा कहीए प्यारा है उस प्यारे परमात्मा नूं नैन कहीए नेत्रां दे नाल अलोयड़ा कहिंदे असीं वेखदे हाँ प्यारे हरी नूं अखां नाल वेखदे हाँ प्यारे हरी नूं अखां नाल वेखदे हाँ। इह निश्चयवाचक बचन है एक बचन कीता बड़ा जरूरी है दूजा बचन फिर उही कीता होर जरूरी हो गया तीजा बचन फिर उही कीता इह अत्यंत जरूरी हो गया है। महाराज तीन वारी बचन लिखदे पै कहन लगे वो जो सज्जन है ना परमात्मा प्यारा उन्हों असी नेत्रां दे नाल वेखदे हाँ उन्हों असी नेत्रां दे नाल वेखदे हाँ उन्हों असी नेत्रां नाल वेखदे तीन वारी बचन लिखिया ये निश्चयवाचक शब्द होया करदा है कि बिल्कुल असी उसनूं वेखिया वो सारे
ਸਾਰਿਆਂ ਥਾਵਾਂ ਤੇ ਸਮਰੱਥ ਹੈ ਫਿਰ ਬਖਸ਼ਿਸ਼ ਕਰਦੇ ਹਨ। ਜਾਨੀਅੜਾ ਹਰ ਜਾਨੀਅੜਾ ਮਹਾਰਾਜ ਕਹਿਣ ਲੱਗੇ ਜਾਨੀਅੜਾ ਜਿਹੜੇ ਪਿਆਰਿਆਂ ਦੇ ਵਿੱਚੋਂ ਜਾਨੀਅੜਾ ਪਰਮਾਤਮਾ ਸਾਰਿਆਂ ਤੋਂ ਪਿਆਰਾ ਹੈ। ਸਾਡੀ ਜ਼ਿੰਦਗੀ ਵਿੱਚ ਬੜੇ ਪਿਆਰੇ ਹੋਣਗੇ ਜਿਨ੍ਹਾਂ ਨੂੰ ਅਸੀਂ ਬੜਾ ਪਿਆਰ ਕਰਦੇ ਹੋਵਾਂਗੇ, ਬੜਾ ਨੇੜੇ ਸਮਝਦੇ ਹੋਵਾਂਗੇ, ਸਾਡਾ ਬੜਾ ਹੀ ਉਹਨਾਂ ਨਾਲ ਮੋਹ ਬਣਿਆ ਹੋਵੇਗਾ, ਪਰ ਉਹਨਾਂ ਸਾਰੇ ਪ੍ਰੇਮੀਆਂ ਦੇ ਨਾਲੋਂ ਸਾਡਾ ਸਭ ਤੋਂ ਜ਼ਿਆਦਾ ਜਿਹੜਾ ਪ੍ਰੇਮ ਹੈ ਉਹ ਪਰਮਾਤਮਾ ਦੇ ਨਾਲ ਹੀ ਹੈ, ਉਹਨੂੰ ਅਸੀਂ ਸਭ ਤੋਂ ਜ਼ਿਆਦਾ ਪਿਆਰਾ ਸਮਝਦੇ ਹਾਂ। ਨੇਤਰਾਂ ਦੇ ਉਸ ਪਰਮਾਤਮਾ ਨੂੰ ਅਸੀਂ ਆਪਣੇ ਨੈਣ ਨੇਤਰਾਂ ਦੇ ਨਾਲ ਵੇਖਦੇ ਹਾਂ, ਜਿਹੜਾ ਪਿਆਰਿਆਂ ਤੋਂ ਪਿਆਰਾ ਹੈ, ਜਿਹੜਾ ਸਭ ਤੋਂ ਪਿਆਰਾ ਹੈ, ਉਸ ਪਰਮਾਤਮਾ ਨੂੰ ਅਸੀਂ ਨੈਣ ਕਹੀਏ ਨੇਤਰਾਂ ਦੇ ਨਾਲ ਵੇਖਦੇ ਹਾਂ। ਸੋ ਮਹਾਰਾਜ ਸਾਹਿਬ ਜੀ ਬਖਸ਼ਿਸ਼ ਕਰਦੇ। ਸੋ ਕਹਿਣ ਲੱਗੇ ਜਾਨੀਅੜਾ, ਜਾਨੀ ਨਾਮ ਜਾਣਦਾ, ਜੋ ਜਾਣ ਦੇ ਵਿੱਚ ਅੜਿਆ ਹੋਇਆ ਹੈ। ਦੂਜਾ ਅਰਥ ਇਹ ਹੈ ਜਿਹੜਾ ਜਾਣ ਦੇ ਵਿੱਚ ਅੜਿਆ ਹੋਇਆ। ਮਹਾਰਾਜ ਕਿਸ ਦੀ ਜਾਣ ਵਿੱਚ ਅੜਿਆ ਹੋਇਆ ਹੈ? ਸਤਿਗੁਰੂ ਕਹਿਣ ਲੱਗੇ ਸੋ ਹਰ ਜਾਨੀਅੜਾ, ਉਹ ਜੋ ਪਰਮਾਤਮਾ ਨਾ ਹਰ ਕਹੀਏ ਹਰ ਇੱਕ ਦੀ ਜਾਣ ਵਿੱਚ ਅੜਿਆ ਹੋਇਆ ਹੈ, ਹਰੇਕ ਦੀ ਜਿੰਦ ਜਾਣ ਹੋ ਕੇ ਬੈਠਾ ਹੈ, ਐਸਾ ਉਹ ਪਰਮਾਤਮਾ ਤੇ ਸਤਿਗੁਰੂ ਫਰਮਾਉਂਦੇ ਹਨ। ਨੈਣੇ ਲੋਇੜਾ ਹਰ ਜਾਨੀਅੜਾ, ਗੁਰੂ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਜਿਹੜਾ ਸਾਰਿਆਂ ਦੀ ਜਿੰਦ ਜਾਣ ਹੈ, ਸਾਰਿਆਂ ਦੀ ਜਿੰਦ ਵਿੱਚ ਅੜਿਆ ਹੋਇਆ ਬੈਠਾ ਹੋਇਆ ਹੈ, ਪਾਤਸ਼ਾਹ ਕਹਿਣ ਲੱਗੇ ਉਸ ਪਰਮਾਤਮਾ ਨੂੰ ਅਸੀਂ ਨੈਣ ਕਹੀਏ ਨੇਤਰਾਂ ਦੇ ਨਾਲ ਵੇਖ ਲਿਆ ਹੈ। ਨੈਣ ਅਲੋਇਆ, ਨੈਣ ਨੇਤਰਾਂ ਦੇ ਨਾਲ ਅਲੋਇਆ ਕਹੀਏ ਵੇਖਿਆ, ਉਸਨੂੰ ਵੇਖ ਲਿਆ ਹੈ। ਨੈਣ ਲੋਇਆ ਘੱਟ ਘੱਟ ਸੋਇਆ, ਉਹ ਨੈਣ ਨੇਤਰਾਂ ਦੇ ਨਾਲ ਵੇਖਿਆ ਹੈ, ਜਿਹੜਾ ਘਟਾਂ ਘਟਾਂ ਵਿੱਚ ਸੋਇਆ ਕਹੀਏ ਸੁਭਾਏਮਾਨ ਹੋ ਰਿਹਾ ਹੈ। ਕਿਸ ਨੂੰ ਵੇਖਿਆ ਹੈ? ਘਟ ਘਟ ਮੈਂ ਹਰਜੂ ਬਸੈ ਸੰਤਨ ਕਹਿਓ ਪੁਕਾਰ, ਬਾਣੀ ਦਾ ਬਚਨ ਹੈ ਨੈਣ ਅਲੋਇਆ, ਉਸ ਨੂੰ ਨੈਣ ਅੱਖਾਂ ਦੇ ਨਾਲ ਅਲੋਇਆ ਕਹੀਏ ਵੇਖਿਆ ਹੈ, ਜੋ ਘਟ ਘਟ ਸੋਇਆ, ਜੋ ਹਰੇਕ ਘਟ ਹਿਰਦੇ ਵਿੱਚ ਸੋਇਆ ਕਹੀਏ ਸੁਭਾਏਮਾਨ ਹੋ ਰਿਹਾ, ਹਰੇਕ ਹਿਰਦੇ ਵਿੱਚ ਬੈਠਾ ਹੋਇਆ ਹੈ। ਅਤ ਅੰਮ੍ਰਿਤ ਪ੍ਰੇਗੂੜਾ, ਜੋ ਪਤੀ ਪਰਮਾਤਮਾ ਹੈ ਉਹ ਅੰਮ੍ਰਿਤ ਰੂਪ ਹੈ, ਤੇ ਗੂੜਾ ਉਹ ਗੂੜਾ ਕਹੀਏ ਬੜਾ ਗੁੱਝਾ ਹੈ, ਉਹ ਪਰਮਾਤਮਾ ਜੋ ਗੂੜ ਗੂੜਾ ਕਹੀਏ ਗੁੱਝਾ ਹੈ ਪਰਮਾਤਮਾ, ਤੇ ਉਹ ਅੰਮ੍ਰਿਤ ਰੂਪ ਹੈ, ਅਤੇ ਉਹ ਪਰਮਾਤਮਾ ਸਭ ਤੋਂ ਪਿਆਰਾ ਹੈ। ਨਾਲ ਹੋਂਦਾ ਲਹਿ ਨਾ ਸਕੰਦਾ, ਪ੍ਰਭੂ ਪਰਮਾਤਮਾ ਹੈ ਤੇ ਸਾਰਿਆਂ ਦੇ ਨਾਲ, ਆਪਣੇ ਨਾਲ ਵੀ ਹੈ, ਪਰ ਲਹਿ ਨਾ ਸਕੰਦਾ, ਮਨਮੁਖ ਉਸ ਨੂੰ ਜਾਣ ਨਹੀਂ ਸਕਦੇ ਵੀ ਉਹ ਸਾਡੇ ਨਾਲ ਹੈ। ਵੈਸੇ ਤੇ ਬਾਣੀ ਦਾ ਬਚਨ ਹੈ ਸਦਾ ਅੰਗ ਸੰਗੇ ਅਭੰਗ ਅੰਗ ਬਭੂਤੇ, ਪਰਮਾਤਮਾ ਸਾਡੀ ਜਿੰਦ ਜਾਨ ਸਰੀਰ ਦੇ ਵੀ ਬਿਲਕੁਲ ਨਾਲ ਹੈ, ਪਰ ਲਹਿ ਨਾ ਸਕੰਦਾ, ਅਸੀਂ ਨਾਲ ਹੁੰਦਿਆਂ ਹੋਇਆਂ ਵੀ ਉਸ ਨੂੰ ਵੇਖ ਨਹੀਂ ਸਕਦੇ, ਐਸਾ ਉਹ ਪਰਮਾਤਮਾ ਹੈ। ਸੁਹਾਉ ਨਾ ਜਾਣੈ ਮੂੜਾ, ਜਿਹੜਾ ਕਹੀਏ ਮੂਰਖ, ਮੂਰਖ ਵਿਅਕਤੀ ਉਸ ਦੇ ਸੁਹਾਉ ਕਹੀਏ ਸਵਾਦ ਨੂੰ ਜਾਣ ਨਹੀਂ ਸਕਦਾ ਹੈ। ਨੈਣ ਅਲੋਇਆ ਘੱਟ ਘੱਟ ਸੋਇਆ, ਨਾਲ ਹੋਵੰਦਾ ਲਹਿ ਨਾ ਸਕੰਦਾ, ਪਰਮਾਤਮਾ ਹੈ ਨਾਲ ਪਰ ਮਨਮੁਖ ਨੇ ਉਸ ਨੂੰ ਵੇਖਿਆ ਹੀ ਨਹੀਂ। ਸਵਾਉ ਨਾ ਜਾਣੇ ਮੂੜਾ, ਮੂੜਾ ਕਹੀਏ ਮੂਰਖ, ਮੂਰਖ ਵਿਅਕਤੀ ਉਸ ਦੇ ਨਾਮ ਦੇ ਸਵਾਦ ਨੂੰ ਜਾਣ ਨਹੀਂ ਸਕਦਾ ਹੈ, ਐਸੀ ਇਸ ਦੀ ਹਾਲਤ ਹੈ। ਮਾਇਆ ਮਦ ਮਾਤਾ ਹੋਛੀ ਬਾਤਾ, ਜਿਹੜਾ ਜੀਵ ਹੈ ਇਹ ਵੇਖ ਕਿਉਂ ਨਹੀਂ ਸਕਦਾ ਹੈ? ਮਹਾਰਾਜ ਕੀ ਗੱਲ, ਜਦੋਂ ਤੁਸੀਂ ਸਾਰਿਆਂ ਵਿੱਚ ਬੈਠੇ ਹੋਏ ਹੋ ਫਿਰ ਇਹ ਤੁਹਾਨੂੰ ਵਿਅਕਤੀ ਵੇਖ ਕਿਉਂ ਨਹੀਂ ਸਕਦਾ ਹੈ? ਪਾਤਸ਼ਾਹ ਕਹਿਣ ਲੱਗੇ ਮਾਇਆ ਮਦ ਮਾਤਾ, ਕਿਉਂਕਿ ਇਹ ਜੀਵ ਮਾਇਆ ਵਿੱਚ ਮਸਤ ਹੋਇਆ ਪਿਆ ਤਾਂ ਨਹੀਂ ਵੇਖ ਸਕਦਾ ਹੈ। ਉਹ ਸਾਰੇ ਥਾਵਾਂ 'ਤੇ ਪਰਮਾਤਮਾ ਜੇ ਸਾਨੂੰ ਨਜ਼ਰ ਨਹੀਂ ਆਉਂਦਾ ਤਾਂ ਉਹਦਾ ਕਾਰਨ ਇਹ ਹੈ ਕਿ ਮਾਇਆ ਮਦ ਮਾਤਾ, ਇਹ ਜੀਵ ਮਾਇਆ ਦੇ ਮਦ ਕਹੀਏ ਨਸ਼ੇ ਦੇ ਵਿੱਚ ਮਸਤ ਹੋਇਆ, ਅਤੇ ਹੋਛੀ ਬਾਤਾ, ਹੋਛੀਆਂ ਗੱਲਾਂ ਕਰਦਾ ਬੰਦਾ ਹਰ ਵੇਲੇ, ਤੁੱਛ ਗੱਲਾਂ, ਜਿਨ੍ਹਾਂ ਗੱਲਾਂ ਦਾ ਕੋਈ ਅਰਥ ਨਹੀਂ ਹੈ, ਜਿਨ੍ਹਾਂ ਗੱਲਾਂ ਦਾ ਕੋਈ ਮਤਲਬ ਨਹੀਂ ਹੈ, ਜਿਨ੍ਹਾਂ ਗੱਲਾਂ ਦਾ ਕੋਈ ਪ੍ਰਯੋਜਨ ਨਹੀਂ ਹੈ, ਐਸੀਆਂ ਤੁੱਛ ਗੱਲਾਂ ਕਰਦਾ ਹੈ।
ਇੱਕ ਫਿਰੇ ਘਨੇਰੇ ਕਰੇ ਇਹ ਗੱਲਾਂ ਗੱਲੀ ਕਿਨੇ ਨਾ ਪਾਇਆ ਬਾਣੀ ਦਾ ਬਚਨ ਹੈ ਗੱਲਾਂ ਕਰਨ ਵਾਲੇ ਘਨੇਰੇ ਮਿਲ ਜਾਣਗੇ ਪਰ ਗੱਲਾਂ ਕਰਨ ਦੇ ਨਾਲ ਉਹ ਮਿਲਦਾ ਨਹੀਂ ਐਸਾ ਉਹ ਪਰਮਾਤਮਾ ਹੈ ਮਿਲਣ ਨਾ ਜਾਈ ਪਰਮ ਧੜਾ ਪਾਤਸ਼ਾਹ ਕਹਿਣ ਲੱਗੇ ਉਹ ਪਰਮਾਤਮਾ ਭਰਮ ਰੂਪ ਹੋ ਕੇ ਜੋ ਕਰਮ ਹਨ ਭਰਮ ਰੂਪ ਜੋ ਕਰਮ ਹਨ ਉਹਨਾਂ ਕਰਮਾਂ ਦੇ ਧੜਾ ਕਹੀਏ ਪੱਖ ਦੇ ਵਿੱਚ ਪਰਮਾਤਮਾ ਖਲੋਣ ਕਰਕੇ ਉਹ ਮਿਲਿਆ ਨਹੀਂ ਹੈ ਕਿਉਂ ਨਹੀਂ ਮਿਲਿਆ ਹੈ ਮਿਲਣ ਨਾ ਜਾਈ ਭਰਮ ਧੜਾ ਇਹ ਜਿਹੜੇ ਭਰਮ ਰੂਪ ਸਾਡੇ ਕਰਮ ਹਨ ਸਾਡੇ ਕਰਮ ਹੀ ਇਸ ਤਰ੍ਹਾਂ ਦੇ ਨੇ ਜਿਹੜੇ ਅਸੀਂ ਭਰਮਣ ਵਾਲੇ ਕਰਦੇ ਹਾਂ ਭਰਮਣ ਵਾਲੇ ਕਰਮ ਕਰਨ ਕਰਕੇ ਉਹ ਪਰਮਾਤਮਾ ਫਿਰ ਇਹਨਾਂ ਕਰਮਾਂ ਦੇ ਧੜਾ ਕਹੀਏ ਪੱਖ ਵਿੱਚ ਅਸੀਂ ਖਲੋਤੇ ਹੋਏ ਨਾ ਭਰਮ ਵਾਲੇ ਕਰਮਾਂ ਦੇ ਪੱਖ ਵਿੱਚ ਖਲੋਤੇ ਹਾਂ ਅਤੇ ਪਾਤਸ਼ਾਹ ਕਹਿਣ ਲੱਗੇ ਮਿਲਣ ਨਾ ਜਾਈ ਤਾਂ ਉਸ ਪਰਮਾਤਮਾ ਨੂੰ ਮਿਲਿਆ ਨਹੀਂ ਜਾਂਦਾ ਹੈ ਜਿੱਦਣ ਅਸੀਂ ਭਰਮ ਵਾਲੇ ਕਰਮ ਛੱਡ ਦਿੱਤੇ ਉਦਣ ਮਿਲ ਪਵਾਂਗੇ ਪਰ ਅਸੀਂ ਭਰਮ ਵਾਲੇ ਕਰਮ ਕਰਦੇ ਤਾਂ ਉਹ ਪਰਮਾਤਮਾ ਸਾਨੂੰ ਦਿਸਦਾ ਨਹੀਂ ਹੈ ਕਹੋ ਨਾਨਕ ਗੁਰਬਿਨ ਨਾਹੀ ਸੂਜਾ ਗੁਰੂ ਪਾਤਸ਼ਾਹ ਗੁਰੂ ਨਾਨਕ ਦੇਵ ਦੇ ਪੰਜਵੇਂ ਸਰੂਪ ਗੁਰੂ ਅਰਜਨ ਦੇ ਪਾਤਸ਼ਾਹ ਕਹਿਣ ਲੱਗੇ ਪੂਰੇ ਗੁਰੂ ਤੋਂ ਬਿਨਾਂ ਜਿੰਨਾ ਚਿਰ ਪੂਰੇ ਗੁਰੂ ਸਤਿਗੁਰੂ ਬਖਸ਼ਿਸ਼ ਨਹੀਂ ਕਰਦੇ ਹਨ ਨਾਹੀ ਸੂਜਾ ਉਹਨਾਂ ਚਿਰ ਸੂਝਿਆ ਕਹੀਏ ਉਹ ਨਿਗਾਹ ਨਹੀਂ ਆਉਂਦਾ ਹੈ ਉਹਨਾਂ ਚਿਰ ਉਸਦੀ ਗਿਆਤ ਨਹੀਂ ਹੁੰਦੀ ਹੈ ਹਰ ਸਾਜਣ ਸਭ ਕੇ ਨਿਕਟ ਖੜਾ ਪਰਮਾਤਮਾ ਹੈ ਤੇ ਸਾਰਿਆਂ ਦੇ ਕੋਲ ਹੀ ਖਲੋਤਾ ਹੋਇਆ ਕੋਈ ਇਹੋ ਜਿਹੀ ਜਗ੍ਹਾ ਨਹੀਂ ਹੈ ਵੀ ਜਿੱਥੇ ਨਹੀਂ ਹੈ ਹੈ ਸਾਰਿਆਂ ਦੇ ਕੋਲ ਖੜਾ ਹੋਇਆ ਪਰ ਜਿੰਨਾ ਚਿਰ ਪੂਰੇ ਗੁਰੂ ਦੀ ਕਿਰਪਾ ਨਹੀਂ ਨਾ ਹੁੰਦੇ ਜਿੰਨਾ ਚਿਰ ਪੂਰੇ ਗੁਰੂ ਦਾ ਭਜਨ ਨਹੀਂ ਨਾ ਮੰਨਦੇ ਜਿੰਨਾ ਚਿਰ ਪੂਰਾ ਗੁਰੂ ਧਾਰਨ ਨਹੀਂ ਨਾ ਕਰਦੇ ਉਹਨਾਂ ਚਿਰ ਭਾਈ ਉਹ ਕੋਲ ਖਲੋਤਾ ਹੋਇਆ ਵੀ ਕਿਸੇ ਨੂੰ ਨਿਗਾਹ ਨਹੀਂ ਆਇਆ ਹੈ ਗੋਬਿੰਦਾ ਮੇਰੇ ਗੋਬਿੰਦਾ ਪ੍ਰਾਣ ਅਧਾਰਾ ਮੇਰੇ ਗੋਬਿੰਦਾ ਗੋਬਿੰਦ ਨਾਮ ਪਰਮਾਤਮਾ ਦਾ ਹੀ ਹੈ ਕਹਿਣ ਲੱਗੇ ਮੇਰੇ ਗੋਬਿੰਦਾ ਐ ਮੇਰੇ ਗੋਬਿੰਦਾ ਪਰਮਾਤਮਾ ਆਪ ਪ੍ਰਾਣ ਅਧਾਰਾ ਤੁਸੀਂ ਮੇਰੇ ਪ੍ਰਾਣਾਂ ਦਾ ਆਸਰਾ ਹੋ ਮਹਾਰਾਜ ਕਦੋਂ ਪ੍ਰਾਣਾਂ ਦਾ ਆਸਰਾ ਹੋ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਜਿਹੜਾ ਸਮਾਂ ਲੰਘ ਗਿਆ ਹੈ ਉਦੋਂ ਵੀ ਤੁਸੀਂ ਮੇਰੇ ਪ੍ਰਾਣਾਂ ਦਾ ਆਸਰਾ ਸੀ ਹੁਣ ਜਿਹੜਾ ਸਮਾਂ ਚੱਲਦਾ ਪਿਆ ਹੁਣ ਵੀ ਤੁਸੀਂ ਮੇਰੇ ਪ੍ਰਾਣਾਂ ਦਾ ਆਸਰਾ ਹੋ ਜਿਹੜਾ ਸਮਾਂ ਅੱਗੇ ਆਵੇਗਾ ਉਦੋਂ ਵੀ ਤੁਸੀਂ ਮੇਰਾ ਆਸਰਾ ਹੋਵੋਗੇ ਐਸੀ ਆਪ ਜੀ ਦੀ ਸਮਰੱਥਾ ਹੈ ਫਿਰ ਬਖਸ਼ਿਸ਼ ਕਰਦੇ ਹਨ ਗੋਬਿੰਦਾ ਮੇਰੇ ਗੋਬਿੰਦਾ ਪ੍ਰਾਣੇ ਧਾਰਾ ਮੇਰੇ ਗੋਬਿੰਦਾ ਪਰਮਾਤਮਾ ਮਨ ਕਰਕੇ ਉਹ ਪਰਮਾਤਮਾ ਬਾਣੀ ਕਰਕੇ ਪਰਮਾਤਮਾ ਸਰੀਰ ਕਰਕੇ ਜੋ ਗੋਬਿੰਦ ਹੈ ਉਹ ਮੇਰੇ ਪ੍ਰਾਣਾਂ ਦਾ ਆਸਰਾ ਹੈ ਸਾਡੇ ਸਰੀਰ ਨੂੰ ਉਹਦਾ ਆਸਰਾ ਮਨ ਨੂੰ ਉਸਦਾ ਆਸਰਾ ਜ਼ੁਬਾਨ ਦੇ ਜਿਹੜੇ ਨਿਕਲਣ ਵਾਲੇ ਬਚਨ ਨੇ ਉਹਨਾਂ ਨੂੰ ਵੀ ਉਸ ਪਰਮਾਤਮਾ ਦਾ ਆਸਰਾ ਹੈ ਕਿਰਪਾਲਾ ਮੇਰੇ ਕਿਰਪਾਲਾ ਦਾਨ ਦਤਾਰਾ ਮੇਰੇ ਕਿਰਪਾਲਾ ਗੁਰੂ ਕਹਿਣ ਲੱਗੇ ਦਾਨ ਦੇਣ ਵਾਲਾ ਜੋ ਦਾਤਾ ਹੈ ਨਾ ਪਰਮਾਤਮਾ ਉਹ ਕਿਰਪਾਲਾ ਕਹੀਏ ਮਨ ਕਰਕੇ ਮੇਰੇ 'ਤੇ ਕਿਰਪਾਲੂ ਹੈ ਬਾਣੀ ਕਰਕੇ ਸਾਡੇ 'ਤੇ ਕਿਰਪਾਲੂ ਹੋ ਰਿਹਾ ਇਸੇ ਤਰ੍ਹਾਂ ਸਰੀਰ ਕਰਕੇ ਵੀ ਉਹ ਕਿਰਪਾਲੂ ਹੋ ਰਿਹਾ ਕੌਣ ਕਿਰਪਾਲੂ ਹੋ ਰਿਹਾ ਹੈ ਦਾਨ ਦਾ ਤਾਰਾ ਜਿਹੜਾ ਦਾਤਾ ਹੋ ਕੇ ਸਾਰਿਆਂ ਨੂੰ ਦਾਨ ਕਰਦਾ ਪਿਆ ਸਭਨਾ ਜੀਆਂ ਕਾ ਇੱਕ ਦਾਤਾ ਜਿਹੜਾ ਸਾਰੇ ਜੀਵਾਂ ਨੂੰ ਇੱਕ ਦਾਤਾ ਵੰਡਦਾ ਪਿਆ ਨਾ ਪਰਮੇਸ਼ਰ ਕਹਿਣ ਲੱਗੇ ਭਾਈ ਕਿਰਪਾਲਾ ਉਹ ਪਰਮਾਤਮਾ ਪਿੱਛੇ ਵੀ ਮੇਰੇ 'ਤੇ ਕਿਰਪਾ ਕਰਦਾ ਸੀ ਹੁਣ ਵੀ ਮੇਰੇ 'ਤੇ ਕਿਰਪਾ ਕਰ ਰਿਹਾ ਹੈ ਆਉਣ ਵਾਲੇ ਸਮੇਂ ਵਿੱਚ ਵੀ ਉਹ ਪਰਮਾਤਮਾ ਸਾਰਿਆਂ ਦੇ ਉੱਪਰ ਕਿਰਪਾ ਕਰੇਗਾ ਐਸਾ ਕਿਰਪਾਲੂ ਹੋਵੇਗਾ ਇਸ ਅਰਥ ਨੂੰ ਤਿੰਨਾਂ ਸਮਿਆਂ ਦੇ ਨਾਲ ਲਾਇਆ ਭੂਤ ਭਵਿੱਖ ਅਤੇ ਵਰਤਮਾਨ ਸਮਾਂ ਇਸੇ ਤਰ੍ਹਾਂ ਇਸੇ ਅਰਥ ਨੂੰ ਤਿੰਨਾਂ ਸਾਡੇ ਸਰੀਰ ਦੇ ਜਿਹੜਾ ਮਨ ਅਤੇ ਬਾਣੀ ਅਤੇ ਸਰੀਰ ਹੈ ਇਹਨਾਂ ਤਿੰਨਾਂ ਦੇ ਨਾਲ ਵੀ ਜੁੜਿਆ ਹੈ ਉਹ ਮਨ ਕਰਕੇ ਕਿਰਪਾਲੂ ਹੈ ਬਾਣੀ ਕਰਕੇ ਅਤੇ ਸਰੀਰ ਕਰਕੇ ਕਿਰਪਾਲੂ ਹੈ ਉਹ ਪਿੱਛੇ ਵੀ ਕਿਰਪਾਲੂ ਸੀ ਹੁਣ ਵੀ ਕਿਰਪਾਲੂ ਹੈ ਆਉਣ ਵਾਲੇ ਸਮੇਂ ਵਿੱਚ ਵੀ ਕਿਰਪਾਲਤਾ ਕਰੇਗਾ ਐਸਾ ਉਹ ਦਾਨ ਦਾ ਤਾਰਾ ਦਾਤਾਂ ਦੇਣ ਵਾਲਾ ਦਾਤਾ ਹੈ ਦਾਨ ਦਾ ਤਾਰਾ ਅਪਰਾ ਪਾਰਾ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਸਭਨਾਂ ਨੂੰ ਦਾਨ ਦੇਣ ਵਾਲਾ ਪਰਮਾਤਮਾ ਅਪਰ ਹੈ ਅਪਰ ਨਾਮ ਹੈ ਗੁਰਮੁਖੋ ਇੱਥੇ ਬ੍ਰਹਮਾ ਵਰਗੇ ਦੇਵਤੇ ਹਿੰਦੂ ਧਾਰਮਿਕ ਗ੍ਰੰਥਾਂ ਦਾ ਵਿਚਾਰ ਇਹ ਹੈ ਕਿ ਬ੍ਰਹਮਾ ਜਿਹੜਾ ਹੈ ਉਹ ਸੰਸਾਰ ਨੂੰ ਪੈਦਾ ਕਰਦਾ ਹੈ ਬਾਕੀ ਦੇਵਤੇ ਕੋਈ ਰੋਜੀ ਦਿੰਦਾ ਹੈ ਕੋਈ ਦੇਵਤਾ ਜੀ ਨੂੰ ਲੈਤਾ ਸੰਸਾਰ ਨੂੰ ਕਰਦਾ ਹੈ
पर गुरु पातशाह कहन लगे वो जो परमात्मा है दान दतारा अपर अपारा, वो ऐसा दाता है जेडे अपर ब्रह्मा वर्गे ने, जेडे अपर विष्णु वर्गे ने, जेडे अपर शिवजी वर्गे ने, उन्हां तो भी वो परमात्मा अपारा है कि अपार है, वह भी उसका अंत नहीं पा सकते हैं। वो वेखै उन्हां नजर न आवे बहुता इहो विधान, यह बाणी का वचन है कि इन्हां देवतियां नूं परमात्मा ते वेख सकता है पर देवते उसनूं नहीं वेख सकते हैं, ऐसा समर्थ है, इन्हां तो भी वह परमात्मा बेअंत है, यह भी उसके अंत नूं नहीं पाउंदे हन। घट घट अंतर सोहनिया, महाराज कहन लगे हरेक घट घट हिरदे ਵਿੱਚ ਸੁਹਣਿਆ ਕਹੀਏ ਸ਼ੋਭਨੀਕ ਹੋ ਰਿਹਾ ਹੈ। ਪਰਮਾਤਮਾ ਹਰੇਕ ਹਿਰਦੇ ਵਿੱਚ ਬੈਠਾ ਹੋਇਆ ਸ਼ੋਭਨੀਕ ਸਹਿਤ ਸੋਭਾ ਦੇ ਹੋ ਰਿਹਾ ਹੈ। ਇੱਕ ਦਾਸੀ ਧਾਰੀ ਸਬਲ ਪਸਾਰੀ, ਪਰਮਾਤਮਾ ਨੇ ਇੱਕ ਆਪਣੀ ਦਾਸੀ ਬਣਾਈ ਹੈ। ਦਾਸੀ ਕੌਣ ਬਣਾਈ ਹੈ? ਮਾਇਆ ਬਣਾਈ, ਇਹ ਮਾਇਆ ਦਾਸੀ ਹੈ ਨਾ ਪਰਮਾਤਮਾ ਦੀ। ਇੱਕ ਦਾਸੀ ਧਾਰੀ ਸਬਲ ਪਸਾਰੀ, ਸਬਲ ਤੋਂ ਭਾਵ ਹੈ ਸਹਿਤ ਬਲ ਦੇ, ਉਸ ਪਰਮਾਤਮਾ ਨੇ ਇੱਕ ਦਾਸੀ ਬਣਾਈ ਹੈ ਜਿਹਨੂੰ ਪੂਰੀ ਤਾਕਤ ਉਹਨੇ ਬਖਸ਼ੀ ਹੋਈ ਹੈ। ਮਹਾਰਾਜ ਉਹ ਕਿਹੜੀ ਦਾਸੀ ਹੈ, ਕਿਹੜੀ ਗੋਲੀ ਹੈ, ਕਿਹੜੀ ਉਹ ਸੇਵਾਦਾਰਨੀ ਹੈ ਜਿਹਨੂੰ ਇੰਨੀ ਤਾਕਤ ਬਖਸ਼ੀ ਹੈ? ਪਾਤਸ਼ਾਹ ਕਹਿੰਦੇ ਭਾਈ ਉਹ ਮਾਇਆ ਹੈ। ਉਸ ਪਰਮਾਤਮਾ ਨੇ ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ, ਇਹ ਬਚਨ ਸਤਿਗੁਰੂ ਨਾਨਕ ਦੇ ਪਾਤਸ਼ਾਹ ਜੀਆਂ ਦੇ। ਇੱਕ ਦਾਸੀ ਧਾਰੀ ਸਬਲ ਪਸਾਰੇ, ਸਬਲ ਤੋਂ ਭਾਵ ਸਹਿਤ ਬਲ ਦੇ, ਪਰਮਾਤਮਾ ਨੇ ਇੱਕ ਆਪਣੀ ਦਾਸੀ ਬਣਾਈ ਹੈ, ਉਸ ਦਾਸੀ ਨੂੰ ਮਾਇਆ ਆਖਿਆ ਜਾਂਦਾ ਹੈ। ਜੀ ਜੰਤ ਲੈ ਮੋਹਨਿਆ, ਉਸ ਮਾਇਆ ਨੇ ਜਿਹੜੇ ਜੀ ਨਿੱਕੇ ਨਿੱਕੇ ਸਨ ਅਣੂ ਪਰਮਾਣੂ ਕਟਾਣੂ ਵਗੈਰਾ, ਉਹਨਾਂ ਨੂੰ ਵੀ ਉਸ ਮਾਇਆ ਨੇ ਮੋਹਿਆ ਹੋਇਆ ਹੈ। ਅਤੇ ਇਸੇ ਤਰ੍ਹਾਂ ਜਿਹੜੇ ਵੱਡੇ ਵੱਡੇ ਜੰਤ ਨੇ, ਹਾਥੀ ਘੋੜੇ ਮਨੁੱਖ ਵਗੈਰਾ, ਇਹਨਾਂ ਨੂੰ ਵੀ ਉਸਨੇ ਮੋਹਿਆ ਹੋਇਆ। ਪਰਮਾਤਮਾ ਨੇ ਇੱਕ ਮਾਇਆ ਨਾਮ ਦੀ ਦਾਸੀ ਪੈਦਾ ਕੀਤੀ ਹੈ ਜਿਹਨੂੰ ਉਸ ਪਰਮਾਤਮਾ ਨੇ ਇੰਨੀ ਤਾਕਤ ਬਖਸ਼ੀ ਹੈ। ਉਸਨੇ ਛੋਟੇ ਅਤੇ ਵੱਡੇ ਜਿੰਨੇ ਜੀਵ ਨੇ ਸਾਰਿਆਂ ਨੂੰ ਮੋਹਿਆ ਹੋਇਆ ਹੈ। ਉਸ ਮਾਇਆ ਦੇ ਮੋਹ ਤੋਂ ਕੋਈ ਬਚਿਆ ਨਹੀਂ ਹੈ। ਬ੍ਰਹਮ ਨੇ ਸਰਪਣੀ ਤੇ ਉਪਰ ਨਹੀਂ ਬਲੀਆ, ਜਿਨ ਬ੍ਰਹਮਾ ਬਿਸਨ ਮਹਾਂਦਿਓ ਛਲੀਆ। ਐਸੀ ਇਹ ਸਰਪਣੀ ਕਹੀਏ ਮਾਇਆ ਹੈ ਜਿਸਨੇ ਨਾ ਦੇਵਤੇ ਛੱਡੇ, ਨਾ ਮਨੁੱਖ ਛੱਡੇ, ਨਾ ਪਸ਼ੂ ਪੰਛੀ ਛੱਡੇ, ਨਾ ਕੀੜੇ ਮਕੌੜੇ ਛੱਡੇ। ਇਹ ਮਾਇਆ ਸਾਰਿਆਂ ਵਿੱਚ ਹੀ ਆਪਣਾ ਪ੍ਰਭਾਵ ਪਾ ਕੇ ਰੱਖਦੀ ਹੈ, ਸਾਰਿਆਂ ਦੇ ਉੱਪਰ ਹੀ ਆਪਣਾ ਬਲ ਕਰਕੇ ਰੱਖਦੀ ਹੈ। ਜਿਸਨੂੰ ਰਾਖਾ ਸੋ ਸੱਚ ਪਾਖਾ, ਮਹਾਰਾਜ ਜੀ ਨੂੰ ਪੁੱਛਿਆ ਸਤਿਗੁਰੂ ਮਾਇਆ ਤੋਂ ਬਚ ਵੀ ਸਕਦਾ ਹੈ ਕੋਈ? ਮਹਾਰਾਜ ਕਹਿਣ ਲੱਗੇ ਜਿਸ ਨੂੰ ਰੱਖੈ, ਜਿਹਨੂੰ ਉਹ ਆਪ ਰੱਖੇ ਅਕਾਲ ਪੁਰਖ, ਸਿਰ ਤੇ ਮਿਹਰ ਭਰਿਆ ਹੱਥ ਰੱਖਦਾ ਭਾਈ, ਸੋ ਸੱਚ ਭਾਖੈ, ਉਹੀ ਸੱਚ ਨੂੰ ਭਾਖੈ ਕਹੀਏ ਕਹਿੰਦਾ ਹੈ। ਸੋ ਜਿਸ ਨੂੰ ਆਪ ਉਹ ਰੱਖੇ ਪਰਮਾਤਮਾ, ਮਹਾਰਾਜ ਮਾਇਆ ਤੋਂ ਬਚ ਸਕਦਾ? ਕਹਿਣ ਲੱਗੇ ਬਿਲਕੁਲ ਬਚ ਸਕਦਾ ਹੈ। ਕੌਣ ਬਚ ਸਕਦਾ ਹੈ? ਜਿਸ ਨੂੰ ਆਪ ਰੱਖੈ, ਜਿਹਨੂੰ ਉਹ ਆਪ ਰੱਖੇ ਜਗਿਆਸੂ ਨੂੰ, ਉਹਨੂੰ ਬਚਾ ਲੈਂਦਾ। ਸੋ ਸੱਚ ਭਖ ਹੈ, ਉਹ ਫਿਰ ਸੱਚ ਨਾਮ ਨੂੰ ਆਖਦਾ ਹੈ। ਗੁਰ ਕਾ ਸ਼ਬਦ ਵਿਚਾਰਾ, ਗੁਰੂ ਦੇ ਸ਼ਬਦ ਦੀ ਵਿਚਾਰ ਕਰਦਾ, ਜਿਹਨੂੰ ਰੱਖ ਲਵੇ ਨਾ ਕਿਰਪਾ ਕਰਕੇ ਪਰਮਾਤਮਾ, ਉਹਨੂੰ ਫਿਰ ਗੁਰੂ ਦਾ ਸ਼ਬਦ ਪ੍ਰਾਪਤ ਹੁੰਦਾ, ਉਹ ਸ਼ਬਦ ਦੀ ਫਿਰ ਗੁਰਮੁਖ ਵਿਚਾਰ ਕਰਦੇ ਹਨ। ਕਹੋ ਨਾਨਕ ਜੋ ਪ੍ਰਭ ਕੋ ਭਾਣਾ, ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਜੋ ਪਰਮਾਤਮਾ ਨੂੰ ਭਾਣਾ ਕਹੀਏ ਭਾ ਗਿਆ ਭਾਈ, ਸਾਰੇ ਨਹੀਂ ਨਾ ਉਸਨੂੰ ਭਾਉਣਗੇ ਚੰਗੇ ਲੱਗਣਗੇ, ਜੋ ਪ੍ਰਭ ਕੋ ਭਾਣਾ, ਜਿਹੜਾ ਜੀਵ ਪਰਮਾਤਮਾ ਨੂੰ ਭਾ ਜਾਂਦਾ ਹੈ। ਤਿਸ ਹੀ ਕੋ ਪ੍ਰਭ ਪਿਆਰਾ, ਉਸਨੂੰ ਫਿਰ ਪਰਮਾਤਮਾ ਪਿਆਰਾ ਲੱਗਾ, ਜਿਹੜਾ ਪਰਮਾਤਮਾ ਨੂੰ ਭਾਣਾ ਕਹੀਏ ਭਾ ਗਿਆ, ਉਹ ਫਿਰ ਪਰਮਾਤਮਾ ਨੂੰ ਪਿਆਰਾ ਲੱਗਦਾ ਹੈ। ਜਿਹੜਾ ਪਰਮਾਤਮਾ ਨੂੰ ਭਾ ਗਿਆ, ਪਰਮਾਤਮਾ ਫਿਰ ਉਸਨੂੰ ਪਿਆਰ ਕਰਦਾ ਹੈ। ਫਿਰ ਇਸੇ ਤਰ੍ਹਾਂ ਇਸੇ ਪੰਕਤੀ ਨੂੰ ਬਖਸ਼ਦੇ ਹਨ। ਕਹੋ ਨਾਨਕ ਜੋ ਪ੍ਰਭ ਕੋ ਭਾਣਾ, ਭਾਣਾ ਕਹੀਏ ਜਿਸ ਨੂੰ ਗੁਰੂ ਦਾ ਭਾਣਾ ਮੰਨਣਾ ਚੰਗਾ ਲੱਗਾ। ਭਾਣੇ ਦਾ ਦੂਜਾ ਅਰਥ, ਪਹਿਲਾ ਅਰਥ ਇਹ ਹੈ ਵੀ ਜਿਹੜਾ ਭਾ ਗਿਆ ਚੰਗਾ ਲੱਗਾ, ਦੂਜਾ ਅਰਥ ਜਿਸਨੇ ਭਾਣਾ ਮੰਨਣਾ ਚੰਗਾ ਸਮਝਿਆ, ਭਾਣੇ ਵਿੱਚ ਰਿਹਾ ਹੈ, ਤਿਸ ਹੀ ਕੋ ਪ੍ਰਭ ਪਿਆਰਾ, ਪਰਮਾਤਮਾ ਫਿਰ ਉਸਨੂੰ ਪਿਆਰ ਕਰਦਾ ਹੈ। ਮਾਣੋ ਪ੍ਰਭ ਮਾਣੋ, ਮੇਰੇ ਪ੍ਰਭ ਕਾ ਮਾਣੋ, ਗੁਰੂ ਪਾਤਸ਼ਾਹ ਕਹਿਣ ਲੱਗੇ ਮਨ ਕਰਕੇ ਪ੍ਰਭੂ ਦਾ ਆਨੰਦ ਮੰਨਣਾ ਕਰੋ। ਮਾਣੋ ਤੋਂ ਭਾਵ ਮੰਨਣਾ,
मन करके परमात्मा दे आनंद नू मानना करो, प्रभ मानो। दूजा अर्थ बचन कर दे, बाणी करके परमात्मा दे आनंद नू मानना करो, प्रभ का मानो। ते फिर शरीर करके उस परमात्मा दे आनंद नू मानो, कहिए भोगना करो भाई, उस दे आनंद नू लेना करो, फिर बख्शिश कर दे हन। मानो प्रभ मानो मेरे प्रभ का मानो, तो भाव है गुरमुखो मान। दूजा अर्थ इस तरह कर लेंदे, कहन लगे भाई सानू पहला भी परमात्मा ते मान सीगा, सानू हुण भी परमात्मा ते मान है, सानू आउण वाले समय विच भी उस ते मान होवेगा। बहादुर बिधी चंद कहन लगे ना बलदे होए भट्ठ विच बैठना, ते दाने भुंदन वाला कहन लगा भी अग किसे नू बख्शदी नहीं है, इह साड़ दिंदी है। ते बहादुर बिधी चंद जी कहन लगे मानो मैनू परमात्मा ते मैनू गुरु ते मान है। किवें मान है? उन्होंने पहला भी रखिया की है, हुण भी मैनू मान है, बलदे भट्ठ विच भी मेरी रखिया करनगे। प्रभ का मानो, मैनू ये भी मान है, आने वाले समय विच भी मेरी रखिया करनगे। इस तरह मैं गुरु ते मान करदा हाँ। जानो प्रभ जानो स्वामी सुगड़ सुजानो, पातशाह कहन लगे उस परमात्मा नू जानना करो, उस परमात्मा नू जानना करो। महाराज किनू जानना करिए? सुगड़ सुजानो, जिहड़ा परमात्मा सुगड़ कहिए, सो सारियां घाड़तां नू घड़न वाला, सो घड़ सारियां घाड़तां घड़न वाला। इसे तरह अगला बचन महाराज बचन बख्शिश कर दे, सुजानो कहिए जिहड़ा बड़ा चतुर है, बड़ा सियाणा है। दुनिया आखदी असीं बड़े सियाणे आ, पर परमात्मा जिहड़ा है उह सारी दुनिया नू किसे ना किसे भरम दे विच पाई बैठा, क्योंकि उह आप सब तों सियाणा है। ऐसा उह परमात्मा कहन लगे कि जाणो प्रभ जाणो स्वामी सुगड़ सुजाणो, उस परमात्मा नू जानना करो, जानना करो। जिहड़ा सुगड़ कहीए श्रेष्ठ घाड़तां दे घड़न वाला है, अते सुजाणो सारियां तों सियाणा है, उहदे वर्गा सियाणा कोई नहीं, उस नू जानना करो। सुगड़ सुजाना सात प्रधाना, परमात्मा सुगड़ सुजाना है, श्रेष्ठ घाड़त घड़दा है, इन्नी सोहनी दुनिया बनाउंदा है, व्यक्ति वेख के हैरान हो जाईदा है, ऐसा वह सुगड़ है। सुगड़ तो भाव बड़ी सोहनी घाड़त घड़न वाला वो परमात्मा है। सुजाना सो कह लईए वो परमात्मा जिहड़ा है वो बड़ा भाई सियाणा है, साध प्रधाना, फिर वो परमात्मा सदा ही प्रधान है। प्रधान कहिए मुखिया, वो सदा ही मुखी है, उहदी मुखताई नूं कोई खो नहीं सकता है। दुनिया विच प्रधानगियां पदवियां खुस जांदियां, वड्डे वड्डे अफसरां दियां पदवियां खुस जांदियां, वड्डे वड्डे वजीरां दियां वजीरियां खुस जांदियां, परमात्मा इहो जिहा प्रधान है, उहदी वजीरी नूं खो कोई नहीं सकदा है, सदा वास्ते वो वजीर रहन वाला है। अमृत हर का नामा, परमात्मा दा जिहड़ा नाम है वो अमृत, अमृत तो भाव मृत कहिए जिहड़ी मौत है, मौत तो रहत कर देंदा है, ऐसा उसका नाम है, मौत तो रहत करन वाला है। चाख अगाने सारंग पाने जिनके भाग मथाना, दे मथे दे चंगे भाग ने, भाग मथाना, मथाना कहिए मथा मस्तक, जिस व्यक्ति दे मस्तक दे भाग बड़े चंगे हन। अच्छा कहन लगे चाख अगाने ਉਹ ਫਿਰ ਜਗਿਆਸੂ ਜਿਹੜੇ ਹਨ ਉਸ ਪਰਮਾਤਮਾ ਦੇ ਨਾਮ ਰਸ ਨੂੰ ਚੱਕ ਕੇ ਅਗਾਨੇ ਕਹੀਏ ਰੱਜ ਗਏ। ਕਿਹੜਾ ਪਰਮਾਤਮਾ? ਸਾਰੰਗ ਪਾਨੇ, ਜਿਸ ਦਾ ਨਾਮ ਸਾਰੰਗ ਪਾਨ ਹੈ। ਸਾਰੰਗ ਗੁਰਮੁਖੋ ਕਿਹਾ ਜਾਂਦਾ ਹੈ, ਇੱਕ ਧਨੁਸ਼ ਹੈ ਅਤੇ ਪਾਨ ਕਹੀਏ ਜਿਹਦੇ ਹੱਥਾਂ ਵਿੱਚ ਹੈ। ਸਾਰੰਗ ਨਾਮ ਦਾ ਜੋ ਧਨੁੱਖ ਫੜਨ ਵਾਲਾ ਉਸ ਨੂੰ ਸਾਰੰਗ ਪਾਨ ਕਿਹਾ ਹੈ। ਕਹਿੰਦੇ ਉਸ ਦਾ ਨਾਮ ਲੈ ਕੇ ਜਪ ਜਪ ਕੇ ਚਾਖ ਅਗਾਨੇ ਗੁਰਮੁਖ ਰੱਜ ਗਏ ਭਾਈ ਉਹਦੇ ਨਾਮ ਦਾ ਰਸ ਲੈ ਕੇ। ਸਾਰੰਗ ਨਾਮ ਗੁਰਮੁਖੋ ਬਬੀਹੇ ਦਾ ਹੈ, ਜਿਹੜਾ ਬਬੀਹੇ ਦੇ ਮੁੱਖ ਦੇ ਵਿੱਚ ਸਵੰਤੀ ਰੂਪੀ ਬੂੰਦ ਨੂੰ ਪਾਣ ਕਹੀਏ ਪਾਉਂਦਾ ਹੈ ਉਹ ਹੈ ਪਰਮਾਤਮਾ। ਜਿਹੜਾ ਬਬੀਹੇ ਨੂੰ ਸਵੰਤੀ ਬੂੰਦ ਬਖਸ਼ਿਸ਼ ਕਰਦਾ ਹੈ ਉਹਦੇ ਨਾਮ ਨੂੰ ਚੱਕ ਕੇ ਗੁਰਮੁਖ ਰੱਜ ਗਏ। ਮਹਾਰਾਜ ਕੌਣ ਰੱਜ ਗਏ?
ਜਾ ਕੇ ਭਾਗ ਮਥਾਨਾ ਜਿਸ ਦੇ ਮੱਥੇ ਦੇ ਚੰਗੇ ਭਾਗ ਹਨ ਤਿੰਨ ਹੀ ਪਾਇਆ ਤਿੰਨੇ ਧਿਆਇਆ ਸਗਲ ਤਿਸੇ ਕਾ ਮਾਣੋ ਜਿਸ ਦੇ ਚੰਗੇ ਭਾਗ ਹਨ ਪਾਤਸ਼ਾਹ ਕਹਿਣ ਲੱਗੇ ਤਿੰਨੇ ਪਾਇਆ ਉਸਨੇ ਹੀ ਪਰਮਾਤਮਾ ਨੂੰ ਪਾਇਆ ਹੈ ਚੰਗੇ ਭਾਗਾਂ ਬਿਨਾਂ ਨਹੀਂ ਪਾਇਆ ਜਾਂਦਾ ਤਿੰਨੇ ਧਿਆਇਆ ਉਸੇ ਨੇ ਹੀ ਪਰਮਾਤਮਾ ਨੂੰ ਧਿਆਉਣਾ ਕੀਤਾ ਜਿਹਦੇ ਚੰਗੇ ਭਾਗ ਹਨ ਸਗਲ ਤਿਸੈ ਕਾ ਮਾਣੋ ਸਾਰੇ ਉਸ ਪਰਮਾਤਮਾ ਦੇ ਉੱਪਰ ਮਾਣ ਕਰਦੇ ਉਹ ਐਸਾ ਪਰਮਾਤਮਾ ਸਮਰੱਥ ਹੈ ਕਹ ਨਾਨਕ ਥਿਰ ਤਖਤ ਨਿਵਾਸੀ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਉਸ ਪਰਮਾਤਮਾ ਦਾ ਥਿਰ ਤਖਤ ਹੈ ਥਿਰ ਤਖਤ ਕਿਹੜਾ ਹੈ ਇਹ ਜੋ ਸਤ ਸੰਗਤ ਹੈ ਨਾ ਇਹ ਪਰਮਾਤਮਾ ਦਾ ਥਿਰ ਤਖਤ ਕਦੇ ਨਾਸ ਹੋਣ ਵਾਲਾ ਨਹੀਂ ਹੈ ਦੁਨੀਆ ਨਾਸ ਹੋ ਸਕਦੀ ਹੈ ਜੀਵ ਜੰਤੂ ਪਸ਼ੂ ਪੰਛੀ ਨਾਸ ਹੋ ਸਕਦੇ ਪਰ ਇਹ ਸਤ ਸੰਗਤ ਰੂਪੀ ਜਿਹੜਾ ਤਖਤ ਹੈ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਇਹ ਸਦਾ ਅਚਲ ਹੈ ਇਹ ਸਤ ਸੰਗਤ ਰੂਪੀ ਤਖਤ ਕਦੇ ਨਾਸ ਨਹੀਂ ਹੁੰਦਾ ਹੈ ਇਸ ਤਰ੍ਹਾਂ ਦਾ ਉਹ ਪਰਮਾਤਮਾ ਜੋ ਸਤ ਸੰਗਤ ਰੂਪੀ ਤਖਤ ਵਿੱਚ ਨਿਵਾਸ ਕਰਦਾ ਹੈ ਸੱਚ ਤਿਸੈ ਦਿਵਾਣੋ ਰਾਜ ਕਹਿਣ ਲੱਗੇ ਉਸ ਪਰਮਾਤਮਾ ਦਾ ਦਿਵਾਣੋ ਦਿਵਾਣੋ ਤੋਂ ਭਾਵ ਹੈ ਗੁਰਮੁਖੋ ਆਸਰਾ ਉਸ ਪਰਮਾਤਮਾ ਦਾ ਸਾਰਿਆਂ ਨੂੰ ਸੱਚਾ ਆਸਰਾ ਹੈ ਐਸਾ ਉਹ ਪਰਮਾਤਮਾ ਹੈ ਮੰਗਲਾ ਹਰ ਮੰਗਲਾ ਮੇਰੇ ਪ੍ਰਭ ਕੇ ਸੁਣੀਏ ਮੰਗਲਾ ਗੁਰੂ ਬਚਨ ਬਖਸ਼ਿਸ਼ ਕਰਦੇ ਮਨ ਕਰਕੇ ਉਸ ਪਰਮਾਤਮਾ ਦੇ ਮੰਗਲਾਂ ਨੂੰ ਸੁਣਨਾ ਕਰੀਏ ਬਾਣੀ ਕਰਕੇ ਉਸ ਪਰਮਾਤਮਾ ਦੇ ਮੰਗਲ ਨੂੰ ਸੁਣਨਾ ਕਰੀਏ ਸਰੀਰ ਕਰਕੇ ਉਸ ਪਰਮਾਤਮਾ ਦੇ ਮੰਗਲ ਨੂੰ ਸੁਣਨਾ ਕਰੀਏ ਸੋਹਿਲੜਾ ਪ੍ਰਭ ਸੋਹਿਲੜਾ ਅਨਹਦ ਧੁਨੀਐ ਸੋਹਿਲੜਾ ਗੁਰੂ ਪਾਤਸ਼ਾਹ ਜੀ ਫਿਰ ਉਸੇ ਪਹਿਲੀ ਪੰਕਤੀ ਨੂੰ ਬਖਸ਼ਿਸ਼ ਕਰਦੇ ਮੰਗਲਾ ਮਹਾਰਾਜ ਫਰਮਾਉਂਦੇ ਹਨ ਮੰਗਲਾ ਹਰ ਮੰਗਲਾ ਮੇਰੇ ਪ੍ਰਭ ਕਹਿ ਸੁਣੀਏ ਮੰਗਲਾ ਪਰਮਾਤਮਾ ਨੂੰ ਕਹਿਣ ਲੱਗੇ ਭੂਤ ਭਵਿੱਖ ਤੇ ਵਰਤਮਾਨ ਸਮਾਂ ਜਿਹੜਾ ਸਮਾਂ ਪਿੱਛੇ ਲੰਘ ਗਿਆ ਜਿਹੜਾ ਸਮਾਂ ਅੱਗੇ ਆਉਣਾ ਹੈ ਜਾਂ ਜਿਹੜਾ ਸਮਾਂ ਹੁਣ ਚੱਲਦਾ ਪਿਆ ਹੈ ਇਹਨਾਂ ਸਾਰਿਆਂ ਸਮਿਆਂ ਦੇ ਵਿੱਚ ਉਸ ਪਰਮਾਤਮਾ ਦੇ ਮੰਗਲਾ ਜਸ ਨੂੰ ਸੁਣਨਾ ਕਰੀਏ ਜਸ ਨੂੰ ਸੁਣਨਾ ਕਰੀਏ ਫਿਰ ਬਖਸ਼ਿਸ਼ ਕਰਦੇ ਹਨ ਮੰਗਲਾ ਹਰ ਮੰਗਲਾ ਮੇਰੇ ਪ੍ਰਭ ਕਹਿ ਸੁਣੀਏ ਮੰਗਲਾ ਮੰਗਲਾਂ ਦੇ ਵਿੱਚੋਂ ਮੰਗਲ ਰੂਪ ਹੈ ਕਈ ਵਾਰੀ ਕੀ ਹੁੰਦਾ ਸਾਨੂੰ ਮੰਗਲ ਕਹੀਏ ਖੁਸ਼ੀ ਮਿਲਦੀ ਹੈ ਕੁਝ ਸਮੇਂ ਬਾਅਦ ਉਹ ਖੁਸ਼ੀ ਜਿਹੜੀ ਹੈ ਦੁੱਖ ਦਾ ਰੂਪ ਵੀ ਲੈ ਲੈਂਦੀ ਹੈ ਜਾਂ ਉਹ ਖੁਸ਼ੀ ਜਿਹੜੀ ਸਮਾਪਤ ਹੋ ਜਾਂਦੀ ਹੈ ਪਰਮਾਤਮਾ ਮੰਗਲਾ ਹਰ ਮੰਗਲਾ ਉਹ ਮੰਗਲਾਂ ਵਿੱਚੋਂ ਮੰਗਲ ਰੂਪ ਹੈ ਖੁਸ਼ੀਆਂ ਵਿੱਚੋਂ ਵੀ ਖੁਸ਼ੀ ਰੂਪ ਹੈ ਹਰ ਮੰਗਲਾ ਐਸਾ ਉਹ ਪਰਮਾਤਮਾ ਹੈ ਪ੍ਰਭ ਕਹਿ ਸੁਣੀਐ ਮੰਗਲਾ ਉਸ ਪਰਮਾਤਮਾ ਦੇ ਮੰਗਲ ਸੁਣਨਾ ਕਰੀਏ ਸੋਹਿਲੜਾ ਪ੍ਰਭ ਸੋਹਿਲੜਾ ਅਨਹਦ ਧੁਨੀਐ ਸੋਹਿਲੜਾ ਮਹਾਰਾਜ ਬਚਨ ਬਖਸ਼ਿਸ਼ ਕਰਦੇ ਸੋਹਿਲੜਾ ਤੋਂ ਭਾਵ ਹੈ ਗੁਰਮੁਖੋ ਜਸ ਉਸ ਪਰਮਾਤਮਾ ਦਾ ਜਸ ਮਨ ਕਰਕੇ ਸੁਣੀਏ ਸੋਹਿਲੜਾ ਉਸ ਪਰਮਾਤਮਾ ਦਾ ਜਸ ਬਾਣੀ ਕਰਕੇ ਸੁਣੀਏ ਸੋਹਿਲੜਾ ਉਸ ਪਰਮਾਤਮਾ ਦਾ ਜਸ ਸਰੀਰ ਕਰਕੇ ਸੁਣੀਏ ਅਨਹਦ ਧੁਨੀਐ ਅਨਹਦ ਧੁਨੀਏ ਇੱਕ ਰਸ ਉਹਦੇ ਨਾਮ ਨੂੰ ਉਚਾਰਨਾ ਕਰੀਏ ਉਹਦੇ ਜਸ ਨੂੰ ਅਨਹਦ ਤੋਂ ਭਾਵ ਹੁੰਦਾ ਲਗਾਤਾਰ ਜਿਹਦੇ ਵਿੱਚ ਰੁਕਾਵਟ ਨਾ ਪਵੇ ਲਗਾਤਾਰ ਬਿਨਾਂ ਰੁਕਣ ਤੋਂ ਉਹਦੇ ਜਸ ਦੀ ਧੁਨੀ ਨੂੰ ਉਚਾਰੀਏ ਭਾਈ ਸੋਹਿਲੜਾ ਜਿਹੜਾ ਪਰਮਾਤਮਾ ਦਾ ਜਸ ਬੜਾ ਵੱਡਾ ਹੈ ਮਹਾਨ ਜਸ ਹੈ ਉਹਦੇ ਜਸ ਨੂੰ ਕਹਿਣਾ ਕਰੀਏ ਅਨਹਦ ਵਾਜੇ ਸ਼ਬਦ ਅਗਾਜੇ ਇਹਨਾਂ ਦੇ ਅੰਦਰ ਗੁਰੂ ਨੇ ਕਿਰਪਾ ਕੀਤੀ ਹੈ ਗੁਰਾਂ ਦੇ ਉਪਦੇਸ਼ ਰੂਪੀ ਜਿਹੜੇ ਵਾਜੇ ਵੱਜੇ ਤੇ ਅਗਾਜੇ ਕਹੀਏ ਉਹ ਵਾਜੇ ਪ੍ਰਗਟ ਵੀ ਹੋ ਗਏ ਗੁਰਾਂ ਦੇ ਉਪਦੇਸ਼ ਰੂਪੀ ਵਾਜੇ ਜਿਨ੍ਹਾਂ ਗੁਰਮੁਖਾਂ ਦੇ ਅੰਦਰ ਵੱਜ ਕੇ ਅਗਾਜੇ ਕਹੀਏ ਪ੍ਰਗਟ ਹੋਏ ਐਸੀ ਦਾਤ ਜਿਨ੍ਹਾਂ ਨੂੰ ਮਿਲੀ ਹੈ ਨਿਤ ਨਿਤ ਜਿਸੈ ਵਧਾਈ ਜਿਸ ਦੇ ਸਤ ਸੰਗਤ ਘਰ ਦੇ ਵਿੱਚ ਨਿਤਾ ਪ੍ਰਤੀ ਵਧਾਈ ਰਹਿੰਦੀ ਹੈ ਪਰਮਾਤਮਾ ਦੀ ਇਹ ਸੰਗਤ ਹੈ ਨਾ ਸੰਗਤ ਰੂਪੀ ਘਰ ਦੇ ਵਿੱਚ ਨਿਤਾ ਪ੍ਰਤੀ ਹਰ ਵੇਲੇ ਵਧਾਈਆਂ ਬਣੀਆਂ ਰਹਿੰਦੀਆਂ ਹਨ ਸੋ ਪ੍ਰਭ ਧਿਆਈਐ ਸਭ ਕੁਛ ਪਾਈਐ ਉਸ ਪਰਮਾਤਮਾ ਨੂੰ ਧਿਆਵਾਂਗੇ ਕਿਹਨੂੰ ਧਿਆਵਾਂਗੇ ਜਿਸ ਦੀ ਸੰਗਤ ਵਿੱਚ ਵਡਿਆਈ ਹੁੰਦੀ ਰਹਿੰਦੀ ਹੈ ਜੇ ਉਸ ਪਰਮਾਤਮਾ ਨੂੰ ਧਿਆਵਾਂਗੇ ਤੇ ਪਾਤਸ਼ਾਹ ਕਹਿਣ ਲੱਗੇ ਸਭ ਕੁਛ ਪਾਈਐ ਕੋਈ ਇਹੋ ਜਿਹੀ ਵਸਤੂ ਨਹੀਂ ਜਿਹੜੀ ਪ੍ਰਾਪਤ ਨਹੀਂ ਹੋਵੇਗੀ ਜ਼ਰੂਰ ਬਰ ਜ਼ਰੂਰ ਮਿਲੇਗੀ ਸਭ ਕੁਝ ਉਹਦੇ ਕੋਲੋਂ ਮਿਲ ਜਾਂਦਾ ਹੈ ਐਸਾ ਉਹ ਸਮਰੱਥ ਪਰਮਾਤਮਾ ਹੈ
मरे ना आवे जाई। ना वो परमात्मा मर के किते जांदा है, ना वो किते जन्म लैके आउंदा है, वो जमन मरन तो रहत है। सतगुरु पातशाह कहन लगे सो प्राप्त आई है, सब कुछ पाई है, ऐसे परमात्मा नूं ध्यावेंगा तैनू सब कुछ मिलेगा, जिहड़ा ना कदे मर के किते गया ना किते जन्म लैके आउंदा है। चुकी प्यासा पूर्ण आसा गुरमुख मिल निर्गुणिया। पातशाह कहन लगे जेडे मुखी गुरां द्वारा निर्गुण ब्रह्म दे नाल मिल गए, सो गुरमुख मिल निर्गुणिया, जेडे मुखी गुरां नूं मिले गुरु के सिख अते उन्हां ने निर्गुण ब्रह्म नूं प्राप्त कर लिया नाम जप के, ऐसे जेडे गुरु के वड्डियां भागां वाले सिख हन। ते पातशाह कहन लगे पूर्ण आसा, उन्हां दीआं आसा पूरियां हो गईआं। ते अगला वचन आखदे चुकी प्यासा, उन्हां दीआं सारीआं प्यासा भी खत्म हो गईआं। दुनिया दी प्यास रही कोई नहीं है, क्यों नहीं प्यास रही, क्योंकि परमात्मा ने पहला ही बख्शिश करके सब कुछ दे दिता है, इस करके उन्हां दीआं मन दीआं इच्छावां पूरियां करके उन्हां दीआं प्यासा परमात्मा ने दूर कर दित्तियां, किसे तरह की कोई प्यास रही नहीं है। कहो नानक घर प्रभ मेरे का नित नित मंगल सुनिया। गुरु कहन लगे, गुरु अर्जन दे पातशाह कहन लगे मेरे प्रभु दे ये सतसंगत रूपी घर दे विच जिथे आपां आके बैठे हाँ ये परमात्मा दा घर है सतसंगत। कहन लगे सतसंगत घर दे विच नित नित मंगल सुनिए, निता प्रति आनंद दे आनंददायक जिहड़े मंगल हन वह सुने जाते हैं। सतगुरु पातशाह कहन लगे ये जो सतसंगत रूपी घर है परमात्मा दा, इहदे विच नित नित हर रोज़ हर वेले मंगल सुनिए, मंगलदायक जो आनंददायक मंगल हन वह सुने जाते, ऐसिया बख्शिशां संगत विचों प्राप्त होंदियां। ये धन गुरु अर्जन देव पातशाह जिया ने पवित्र उपदेश बख्शिश किया। विचार करदिया भुल चुक दी मुआफी ਜੋ ਸੱਜਣਾ ਸੀਸੜੀਆਂ ਜੋ ਸਾਹਿਬ ਸਿਓ ਮਿਲੋ। ਚੁੱਕੀ ਪਿਆਸਾ ਪੂਰਨ ਆਸਾ ਗੁਰਮੁਖ ਮਿਲ ਨਿਰਗੁਣੀਆ। ਕਹੋ ਨਾਨਕ ਘਰ ਪ੍ਰਭ ਮੇਰੇ ਕਾ ਨਿਤ ਨਿਤ ਮੰਗਲ ਸੁਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।